ਵਾਈ ਡੂ ਯੂ ਥਿੰਕ ਕਿ ਜਿਹੜੀ ਇੰਡੀਅਨ ਗੌਰਮੈਂਟ ਹੈ ਉਹ ਸਿੱਖ ਕਮਿਊਨਿਟੀ ਦੇ ਖਿਲਾਫ ਹੈਗੀ ਆ ਜਾਂ ਉਹਨਾਂ ਦੇ ਪਿੱਛੇ ਪਈ ਹੋਈ ਹੈ? ਜੇਲ੍ਹ 'ਚ ਪਾਉਣਾ ਉਹਨੂੰ ਚਾਰਜ ਤਾਂ ਕਰਾਉਣਾ ਪੈਣਾ ਪਹਿਲਾਂ। ਇਹਨਾਂ ਬਿਜ਼ਾ ਮਤਲਬ ਤੋਂ ਨਹੀਂ ਤੁਸੀਂ ਜੇਲ੍ਹ 'ਚ ਰੱਖ ਸਕਦੇ ਸਾਲ ਲਈ। ਇੰਡੀਆ ਦੇ ਕੋਈ ਰੂਲ ਆਫ ਲਾ ਹੈ ਨਹੀਂ। NSA ਉਹ ਲਾ ਲੈਂਦੇ ਆ। NSA ਨਾਲ ਕੀ ਹੁੰਦਾ ਆ, ਸਾਲ ਲਈ ਤੁਸੀਂ ਚਲ ਗਏ ਜੇਲ੍ਹ 'ਚ ਬਿਨਾਂ ਚਾਰਜਸ ਤੋਂ। ਜਦੋਂ ਸਾਲ ਮੁੱਕ ਗਿਆ ਤੁਸੀਂ ਦੁਬਾਰਾ ਚਾਰਜ ਹੋ ਜਾਂਦੇ ਆ NSA ਦੇ ਪਿੱਛੇ, then again you're in for a year. The Sikh Canadians, we have a right to live freely without foreign interference. And India can get away with extrajudicial murder or torture or activities in India. They can't do it here in Canada, right? This is a real democracy with real values, with real institutions. And this is not India. ਤੁਸੀਂ ਆਪਣੀ ਟੈਸਟੀਮਨੀ ਦੇ ਵਿੱਚ ਕਿਹਾ ਇੰਡੀਅਨ ਡਿਪਲੋਮੈਟਿਕ ਆਫਿਸਿਸ ਨੇ ਜਾਂ ਕੌਂਸੂਲੇਟਸ ਨੇ ਕੈਨੇਡਾ ਦੇ ਵਿੱਚ ਉਹ ਸਿੱਖਾਂ ਨੂੰ ਟਾਰਗੇਟ ਕਰ ਰਹੇ ਆ। ਕੌਂਸੂਲੇਟ ਨੇ ਡਾਇਰੈਕਟਲੀ ਇੰਟਰਫੇਅਰ ਕੀਤਾ ਉਸ ਚੀਜ਼ ਤੇ, ਉਹਨੂੰ ਬੰਦ ਕਰਾਉਣ ਲਈ। ਕਹਿੰਦੇ ਪੰਜਾਬ ਪੈਵਿਲੀਅਨ ਨਹੀਂ ਹੋ ਸਕਦਾ ਸਰ, ਇੰਡੀਅਨ ਪੈਵਿਲੀਅਨ ਹੋ ਸਕਦਾ, because it's easier to control nominations, right? Candidates really only ਅੱਗੇ membership ਖਰੀਦਣ ਲਈ। ਭਾਈ ਹਰਦੀਪ ਸਿੰਘ ਨਿੱਜਰ ਦੀ ਜਿਹੜੀ ਅਸੈਸੀਨੇਸ਼ਨ ਹੋਈ ਹੈ, ਇੰਡੀਆ ਇਹ ਕਹਿੰਦਾ ਹੈ ਕਿ ਸਾਨੂੰ ਕੈਨੇਡਾ ਦੀ ਗਵਰਨਮੈਂਟ ਨੇ ਕੋਈ ਪ੍ਰੂਫ ਉਹਦਾ ਜਿਹੜਾ ਸੀ ਅਜੇ ਤੱਕ ਪ੍ਰੋਵਾਈਡ ਨਹੀਂ ਕਰਵਾਇਆ। ਤੇ ਭਾਈ ਹਰਦੀਪ ਸਿੰਘ ਨਿੱਜਰ ਤੇ ਗੁਰਪ੍ਰੀਤ ਸਿੰਘ ਤੋਂ ਇਲਾਵਾ ਹੋਰ ਵੀ ਸੀ 5-6 ਜਾਂ ਮੇਰੇ ਖਿਆਲ ਜਿਹੜਾ ਐਗਜ਼ੈਕਟ ਕੋਟ US ਇੰਡਾਈਟਮੈਂਟ ਨਿਖਿਲ ਗੁਪਤਾ ਨੇ ਤੇ ਇੰਡੀਆ ਗਵਰਨਮੈਂਟ ਵੱਲੋਂ ਜਿਹੜੇ ਬੰਦੇ ਸੀ ਜਿਹੜੇ ਆਪਸ 'ਚ ਕੰਮ ਕਰਦੇ ਸੀ ਨੇ ਕਿਹਾ ਦੈਟ ਬਹੁਤ ਹੀ ਜਾਣੇ ਹੋਰ ਨੇ ਜੇ ਅਸੀਂ ਮਾਰਨਾ ਤਾਂ। So I think the word they use is there's lots more coming. But Canada ਨੇ ਇੰਡੀਆ ਨੂੰ ਕੀ ਦਿੱਤਾ ਨਹੀਂ ਦਿੱਤਾ ਉਹ ਤਾਂ ਸਾਨੂੰ ਪਤਾ ਨਹੀਂ। ਮੈਂ ਇੰਨਾ ਕਹਿ ਸਕਦਾ ਮੈਨੂੰ ਇੰਡੀਆ 'ਚ ਕੋਈ ਭਰੋਸਾ ਨਹੀਂ that ਉਹ ਸੱਚ ਬੋਲਦੇ ਆ ਜਾਂ ਓਨੈਸਟਲੀ ਗੱਲ ਕਰਦੇ ਆ ਜਾਂ ਗੁੱਡ ਫੇਥ 'ਚ ਗੱਲ ਕਰਦੇ ਆ। We know they don't, they lie openly through their teeth. ਪ੍ਰੋਗਰਾਮ ਦੇ ਇਸ ਹਿੱਸੇ ਵਿੱਚ ਗੱਲਬਾਤ ਲਈ ਸ਼ਾਮਲ ਹੋ ਰਹੇ ਨੇ ਜਸਕਰਨ ਸੰਧੂ ਜੀ, ਜਿਹੜੇ ਡਾਇਰੈਕਟਰ ਨੇ ਵਰਲਡ ਸਿੱਖ ਆਰਗੇਨਾਈਜੇਸ਼ਨ ਦੇ। ਅਤੇ ਪਿਛਲੇ ਦਿਨੀ ਜਿਹੜੀ ਸਾਡੇ ਕੈਨੇਡੀਅਨ ਅਫੇਅਰਸ ਦੇ ਵਿੱਚ ਇੰਟਰਨੈਸ਼ਨਲ ਇੰਟਰਫੇਅਰੈਂਸ ਦੀ ਗੱਲ ਕੀਤੀ ਜਾਂਦੀ ਹੈ ਅਤੇ ਖਾਸ ਤੌਰ ਦੇ ਉੱਤੇ ਸਿੱਖ ਭਾਈਚਾਰੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਇੰਡੀਅਨ ਇੰਟਰਫੇਅਰੈਂਸ ਜਿਹੜੀ ਹੈ ਉਹ ਸਾਡੇ ਅੰਦਰੂਨੀ ਮਾਮਲਿਆਂ ਦੇ ਵਿੱਚ, ਖਾਸ ਤੌਰ ਦੇ ਉੱਤੇ ਸਿੱਖਾਂ ਦੇ ਅੰਦਰੂਨੀ ਮਾਮਲਿਆਂ ਦੇ ਵਿੱਚ ਕਾਫੀ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ। ਉਸ ਨੂੰ ਲੈ ਕੇ ਇੱਕ ਇਨਕੁਆਇਰੀ ਚੱਲ ਰਹੀ ਹੈ, ਫੋਰਨ ਇੰਟਰਫੇਅਰੈਂਸ ਇਨਕੁਆਇਰੀ ਪਾਰਲੀਮੈਂਟ ਦੇ ਵਿੱਚ ਚੱਲ ਰਹੀ ਹੈ ਜੀ। ਅਤੇ ਉਹਦੇ ਬਾਅਦ ਸਾਹਮਣੇ ਪੇਸ਼ ਹੋਏ ਸਨ ਜਸਕਰਨ ਸੰਧੂ ਜੀ। ਉਸ ਇਨਕੁਆਇਰੀ ਦੇ ਵਿੱਚ ਉਹਨਾਂ ਦੀ ਆਪਣੀ ਟੈਸਟੀਮਨੀ ਸੀ ਅਤੇ ਉਹਦੇ ਹਵਾਲੇ ਦੇ ਨਾਲ ਅੱਜ ਦੀ ਗੱਲਬਾਤ ਲਈ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਹੈ। ਜਸਕਰਨ ਸੰਧੂ ਮੇਰੇ ਨਾਲ ਟੈਲੀਫੋਨ ਲਾਈਨ 'ਤੇ ਇਸ ਵੇਲੇ ਸ਼ਾਮਲ ਨੇ। ਸੰਧੂ ਸਾਹਿਬ ਤੁਹਾਡਾ ਬਹੁਤ ਬਹੁਤ ਸਵਾਗਤ। ਵੈਰੀ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਹਾਂਜੀ ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਇਹ ਦੱਸੋ ਕਿ ਇਹ ਕੋਲੀਸ਼ਨ ਆਫ ਸਿੱਖਸ ਕਿਹੜੀ ਆਰਗੇਨਾਈਜੇਸ਼ਨ ਹੈ ਜੀ? ਸੋ ਕੋਲੀਸ਼ਨ ਆਫ ਸਿੱਖ 10 ਵੱਖਰੀਆਂ ਆਰਗੇਨਾਈਜੇਸ਼ਨਸ ਆ। ਕੋਲੀਸ਼ਨ ਦੇ ਵਿੱਚ ਵਰਲਡ ਸਿੱਖ ਆਰਗੇਨਾਈਜੇਸ਼ਨ ਆ ਜਿਹੜਾ ਆਪਣਾ ਨੈਸ਼ਨਲ ਐਡਵੋਕੇਸੀ ਆਰਗੇਨਾਈਜੇਸ਼ਨ ਆ ਸਿੱਖਸ ਵਾਸਤੇ। ਤੇ ਦੂਜੀਆਂ 2 ਆਰਗੇਨਾਈਜੇਸ਼ਨਸ, ਇੱਕ BCGC ਬ੍ਰਿਟਿਸ਼ ਕੋਲੰਬੀਆ ਗੁਰਦੁਆਰਾ ਕਮੇਟੀ, ਆਪਣਾ ਜਿਹੜਾ BC ਦਾ ਅੰਬ੍ਰੈਲਾ ਐਸੋਸੀਏਸ਼ਨ ਹੀ ਸਮਝ ਲਓ ਮੇਜਰ ਗੁਰਦੁਆਰਾਸ ਇਨ ਬ੍ਰਿਟਿਸ਼ ਕੋਲੰਬੀਆ, ਤੇ Ontario ਗੁਰਦੁਆਰਾ ਕਮੇਟੀ OGC ਇੱਥੇ Ontario ਦਾ ਜਿਹੜਾ ਮੇਨ ਅੰਬ੍ਰੈਲਾ ਐਸੋਸੀਏਸ਼ਨ ਆ। Right. So these 3 organizations have come together as a coalition of inquiry ਅੱਗੇ ਬਿਆਨ ਦੇਣ ਲਈ ਤੇ ਵਿਟਨੈਸ ਲਿਆਉਣ ਲਈ ਤੇ ਕੁਐਸਚਨਸ ਪੁੱਛਣ ਲਈ ਗਏ ਸੀ ਤੁਸੀਂ। ਸੋ ਇਹ ਜਿਹੜੀ ਫੋਰਨ ਇੰਟਰਫੇਅਰੈਂਸ ਇਨਕੁਆਇਰੀ ਹੈ ਇਹ ਕੀ ਹੈ ਜੀ? So foreign interference inquiry federal government ਵੱਲੋਂ ਆ। It's being overseen by a federal justice, a judge from Quebec. ਤੇ ਇੱਕ major inquiry ਆ ਤੇ ਇੱਕ ਖਾਸ ਮੌਕਾ ਆ ਇੱਥੇ ਫੋਰਨ ਇੰਟਰਫੇਅਰੈਂਸ ਦੀ ਜਿਹੜੀ ਐਗਜ਼ਾਮਪਲਸ ਨੇ ਜਾਂ ਪ੍ਰੋਬਲਮ ਜਿਹੜੀਆਂ ਆ ਉਹ ਅੱਗੇ ਪੇਸ਼ ਕਰਨ ਲਈ। ਰਾਈਟ ਨਾਓ 2 ਫੇਜ਼ ਨੇ। ਜਿਹੜੀ ਪਹਿਲੀ ਫੇਜ਼ ਆ ਉਹ ਤੇ ਸਿਰਫ ਫੈਡਰਲ ਇਲੈਕਸ਼ਨ ਤੇ ਧਿਆਨ ਦੇ ਰਹੇ ਨੇ। ਪਿਛਲੀਆਂ ਜੋ 2 ਜਿਹੜੀਆਂ ਜਨਰਲ ਫੈਡਰਲ ਇਲੈਕਸ਼ਨ ਸੀ। ਹਾਂਜੀ। But then there is going to be a second phase. Second phase more general foreign interference and general examples of foreign interference beyond the federal general election. ਤੇ ਤੁਸੀਂ ਇਸ ਇਨਕੁਆਇਰੀ ਦੇ ਵਿੱਚ ਟੈਸਟੀਮਨੀ ਲਈ ਕਿਉਂ ਗਏ ਜੀ? ਤਾਂ ਮੈਨੂੰ ਬੁਲਾਇਆ ਗਿਆ ਸੀ by the commission ਸਿੱਖ ਕੋalition ਵੱਲੋਂ, ਤੇ ਉੱਥੇ ਤਾਂ ਕਰਕੇ ਬੁਲਾਇਆ। ਵੈਸੇ ਮੈਂ ਪੈਨਲ ਤੇ ਬੈਠਾ ਸੀ, ਮੇਰੇ 4 ਹੋਰ ਪੈਨਲਿਸਟ ਵੀ ਸੀ ਨਾਲ ਜੀ। ਇੱਕ ਰਸ਼ੀਅਨ ਕਮਿਊਨਿਟੀ ਵੱਲੋਂ ਸੀ, ਇੱਕ 2 ਚਾਈਨੀਜ਼ ਕਮਿਊਨਿਟੀ ਵੱਲੋਂ, ਇੱਕ ਇਰਾਨੀਅਨ ਕਮਿਊਨਿਟੀ ਵੱਲੋਂ। ਤੇ ਉੱਥੇ ਤਾਂ ਬੁਲਾਇਆ ਸੀ ਅੱਗੇ ਜੱਜ ਨੂੰ ਸਮਝਾਉਣ ਲਈ, ਡਿਸਕ੍ਰਾਈਬ ਕਰਾਉਣ ਲਈ, ਐਗਜ਼ਾਮਪਲ ਦੇਣ ਲਈ ਤਾਂ ਆਪਣੀ ਜਿਹੜੀ ਇੰਟਰਫੇਅਰੈਂਸ ਹੁੰਦੀ ਹੈ ਇੱਥੇ ਕੈਨੇਡਾ 'ਚ ਉਹ ਕਿੱਦਾਂ ਹੁੰਦੀ ਹੈ ਇੰਟਰਫੇਅਰੈਂਸ, ਪ੍ਰੋਬਲਮ ਕੀ ਹੈ ਉਹ
ਮਸਲਾ ਕੀ ਹੈ and so that was the purpose of why I was called. And what is happening in Canada ਜਦੋਂ ਅਸੀਂ Sikh affairs ਦੀ ਗੱਲ ਕਰਦੇ ਹਾਂ with special reference to the Sikh affairs in Canada? So we have seen now costs ਪਿਛਲੇ ਸਾਲ ਤਾਂ ਅਸੀਂ ਹਰਦੀਪ ਸਿੰਘ ਨਿੱਜਰ ਦਾ assassination ਤੋਂ ਬਾਅਦ ਜਸਟਿਨ ਟਰੂਡੋ ਨੇ ਪਾਰਲੀਮੈਂਟ ਸਟੇਟਮੈਂਟ ਦਿੱਤੀ ਸੀ ਉਸ ਤੋਂ ਬਾਅਦ ਮੇਨ ਸਟ੍ਰੀਮ ਆ ਗਈ ਗੱਲ ਪਰ ਉਸ ਤੋਂ ਪਹਿਲਾਂ 80s ਤੋਂ ਲੈ ਕੇ ਅੱਜ ਤੱਕ ਜਿਹੜੀ ਇੰਟਰਫੀਅਰੈਂਸ ਹੁੰਦੀ ਹੈ ਇੰਡੀਅਨ ਗਵਰਨਮੈਂਟ ਵੱਲੋਂ ਸਿੱਖ ਕਮਿਊਨਿਟੀ ਦੇ ਖਿਲਾਫ ਕਾਫੀ ਐਗਜ਼ਾਮਪਲਸ ਨੇ and there's whether that's a political interference, community level interference, discord and fomenting discord within the community, communal tension only, all these kind of examples India has done from the government. And so the inquiry the matlab ਇਹ ਹੈ ਉੱਥੇ ਆ ਕੇ ਦੱਸਣ ਲਈ record ਤੇ ਪਾਉਣ ਲਈ ਤੇ ਜੇ ਵੀ ਕੋਈ ਸਵਾਲ ਉਹਦਾ ਸਵਾਲ ਦਾ ਜਵਾਬ ਦੇਣ ਲਈ. ਰਾਈਟ ਸੋ ਤੁਸੀਂ ਆਪਣੀ ਟੈਸਟੀਮਨੀ ਦੇ ਵਿੱਚ ਕਿਹਾ ਕਿ ਜਿਹੜੇ ਇੰਡੀਅਨ ਡਿਪਲੋਮੈਟਿਕ ਆਫਿਸਿਸ ਨੇ ਜਾਂ ਕੌਂਸੂਲੇਟਸ ਨੇ ਕੈਨੇਡਾ ਦੇ ਵਿੱਚ ਉਹ ਸਿੱਖਾਂ ਨੂੰ ਟਾਰਗੇਟ ਕਰ ਰਹੇ ਆ ਸਾਨੂੰ ਥੋੜ੍ਹਾ ਜਿਹਾ ਐਲੈਬੋਰੇਟ ਕਰਕੇ ਦੱਸੋਗੇ ਕਿਵੇਂ ਹੋ ਰਿਹਾ ਜੀ ਇਹ? ਸੋ ਟਾਰਗੇਟ ਹੋ ਰਿਹਾ ਵੈਸੇ 80s ਤੋਂ ਲੈ ਕੇ ਅੱਜ ਤੱਕ ਕੌਂਸੂਲੇਟ ਵੱਲੋਂ ਕਾਫੀ ਇੰਟਰਫੀਅਰੈਂਸ ਹੁੰਦੀ ਆ ਤੇ 86 ਦੀ ਗੱਲ ਆ 85 ਦੀ 84 ਦੀ ਗੱਲ ਆ but in around the mid 80s ਵੈਸੇ ਕੈਨੇਡਾ ਨੇ ਐਕਸਪੈਲ ਵੀ ਕੀਤੇ ਆ ਕੌਂਸੂਲੇਟ 3-4 ਕੌਂਸੂਲੇਟਸ ਉਦੋਂ ਐਕਸਪੈਲ ਕੀਤੇ ਗਏ ਸੀ ਇੰਟਰਫੀਅਰੈਂਸ ਕਰਦੇ ਸੀ ਸਿੱਖ ਕਮਿਊਨਿਟੀ ਦੇ ਖਿਲਾਫ ਸੋ there's a lot of examples history ਵੀ ਕਾਫੀ ਆ ਤੇ ਮੈਂ ਇੰਕੁਆਇਰੀ ਨੂੰ ਵੀ ਇਹੀ ਸਮਝਾਇਆ ਮੈਂ ਕਿਹਾ ਤੁਸੀਂ ਹੁਣ ਚਲੋ ਠੀਕ ਆ ਤੁਸੀਂ ਪਿਛਲੇ 4-5 ਸਾਲ ਦੀ ਇੰਟਰਫੀਅਰੈਂਸ ਦੀ ਐਗਜ਼ਾਮਪਲਸ ਪੁੱਛਦੇ ਆ ਸਾਨੂੰ ਪਰ ਇਹ ਗੱਲ ਸ਼ੁਰੂ ਹੁੰਦੀ ਹੈ ਵੈਸੇ 80s ਤੋਂ and that was a major statement and the media covered it quite deeply. But consulates, they interfere in Gurdwara politics. They interfere community organizations. They interfere in protests. Agent provocateurs. Jaan ke communal tensions li only ithe lobby karaunde apne MPs and governments nu lobby karde a. They interfere in nominations and leadership. So I वैसे मेरे 4-5 ਮਹੀਨੇ ਪਹਿਲਾਂ ਦੀ ਗੱਲ ਆ ਇੱਕ ਸੈਮ ਕੂਪਰ ਇੱਕ ਰਿਪੋਰਟਰ ਹੈਗਾ ਉਹਨੇ ਇੱਕ ਸਟੋਰੀ ਲਿਖੀ ਸੀ ਜਿੱਥੇ ਥੀਸਿਸ ਨੇ ਆਪਣੇ ਓਨ ਥੀਸਿਸ ਇਨਫੋਰਮੇਸ਼ਨ ਡਾਕੂਮੈਂਟਸ ਔਰ ਥੀਸਿਸ ਨੇ ਕਿਹਾ ਕਿ ਕੌਂਸੂਲੇਟ ਇੰਟਰਫੇਅਰ ਕਰਾ ਰਹੇ ਨੇ ਲੀਡਰਸ਼ਿਪ ਰੇਸਿਸ ਤੇ ਨਾਲੇ ਨੋਮੀਨੇਸ਼ਨਸ ਵੀ and we learned ਆਪਣਾ ਬਾਜ਼ ਨਿਊਜ਼ ਵੱਲੋਂ ਸਟੋਰੀ ਇੱਕ ਲਿਖੀ ਸੀ that we learned that ਉਹ ਵੈਸੇ ਪੈਟਰੀ ਪੈਨ ਨੂੰ ਰੋਕਣ ਲਈ ਇੰਟਰਫੇਅਰ ਕੀਤਾ ਲੀਡਰਸ਼ਿਪ ਰੇਸ 'ਚ. And so how do they interfere? Ek membership for different candidates to support Corona on interference through proxies, through organizations that have links to the Indian government. And all gatekeep Corona community events jinu balona kenu balona pame Canadian diasporic organizations ne that constantly tries to interfere on invitation list. ਮੈਂ ਤੁਹਾਡਾ ਇੱਕ ਪਰਸਨਲ ਐਗਜ਼ਾਮਪਲ ਵੀ ਦਿੰਦਾ ਮੈਂ ਹੁਣ ਬਰੈਂਪਟਨ ਦੇ ਸ਼ਹਿਰ 'ਚ ਰਹਿਣ ਵਾਲਾ ਤੇ ਮੈਂ ਵੈਸੇ 2 ਸਾਲ ਮੈਂ ਕੰਮ ਵੀ ਕੀਤਾ ਮੇਅਰ ਆਫਿਸ 'ਚ ਇੱਥੇ ਇੱਥੇ ਹਰੇਕ ਸਾਲ ਇੱਕ ਹੈਰੀਟੇਜ ਫੈਸਟੀਵਲ ਹੁੰਦਾ ਆ ਜਿਵੇਂ ਕੈਲਗਰੀ 'ਚ ਵੀ ਹੁੰਦਾ ਮੇਰੇ ਖਿਆਲ ਬਰਸਸ ਵੀ ਹੈਗੇ ਐਗਜ਼ਾਮਪਲਸ ਬਟ ਜਿਵੇਂ ਇੱਕ ਹੈਰੀਟੇਜ ਫੈਸਟੀਵਲ ਹੁੰਦਾ ਐਵਰੀ ਕਮਿਊਨਿਟੀ ਪੁੱਟਸ ਔਨ ਅ ਡਿਫਰੈਂਟ ਇਵੈਂਟ ਤੇ ਪੰਜਾਬੀ ਕਮਿਊਨਿਟੀ ਵੱਲੋਂ ਇੱਕ ਤਿਆਰ ਕੀਤਾ ਗਿਆ ਸੀ ਇੱਕ ਇਵੈਂਟ ਪਵੇਲੀਅਨ ਉਹਨੂੰ ਕਹਿੰਦੇ ਆ ਦੇ ਆਰਗੇਨਾਈਜ਼ਿੰਗ ਪਵੇਲੀਅਨ ਜੀ ਕੌਂਸੂਲੇਟ ਨੇ ਡਾਇਰੈਕਟਲੀ ਇੰਟਰਫੇਅਰ ਕੀਤਾ ਉਸ ਚੀਜ਼ ਤੇ ਉਹਨੂੰ ਬੰਦ ਕਰਾਉਣ ਲਈ ਕਹਿੰਦੇ ਪੰਜਾਬ ਪਵੇਲੀਅਨ ਨਹੀਂ ਹੋ ਸਕਦਾ ਸਿਰਫ ਇੰਡੀਅਨ ਪਵੇਲੀਅਨ ਹੋ ਸਕਦਾ ਤੇ ਆਰਗੇਨਾਈਜ਼ਰ ਜਿਹੜੇ ਹੈਗੇ ਆ ਨਾ ਉਹ ਪੰਜਾਬੀ ਆ ਨਾ ਉਹ ਆਪਣੇ ਸਾਊਥ ਏਸ਼ੀਅਨ ਨੇ ਉਹ ਤਾਂ ਗੋਰੇ ਆ like we allow every culture ਦੇਖੋ Quebec the pavilion ਦਾ ਅਸੀਂ Quebec ਵਾਲੇ ਨੂੰ ਨਹੀਂ ਕਹਿੰਦੇ ਤੁਸੀਂ ਕੈਨੇਡਾ ਪਵੇਲੀਅਨ ਚ ਆ ਜਾਓ ਇੱਕ ਸਕਾਟਿਸ਼ ਪਵੇਲੀਅਨ ਆ ਭਾਵੇਂ ਉਹ UK ਚ ਹੈਗੇ ਆ right so like we Irish pavilion like we allow every culture to provide the pavilion consulate no like these simple issues too consulate gets involved not just big issues so there's a big history of consular interference in Canada. ਸੋ ਜਿਹੜੀ ਫੋਰਨ ਇੰਟਰਫੇਰੈਂਸ ਹੋ ਰਹੀ ਆ ਇੱਥੇ ਜਿਵੇਂ ਹੁਣ ਤੁਸੀਂ ਦੱਸਿਆ ਕਿ ਜਨਰਲ ਬਾਅਦ ਵਿੱਚ ਹੋਏਗੀ ਪਹਿਲਾਂ ਤਾਂ ਪਿਛਲੀਆਂ ਇਲੈਕਸ਼ਨਸ ਨੂੰ ਲੈ ਕੇ ਚੱਲ ਰਿਹਾ ਸੋ ਉਹਦੇ ਵਿੱਚ ਵੀ ਇੰਡੀਅਨ ਇੰਟਰਫੇਰੈਂਸ ਹੈਗੀ ਸੀ ਸਾਡੀਆਂ ਫੈਡਰਲ ਇਲੈਕਸ਼ਨਸ ਨੂੰ ਲੈ ਕੇ ਸੋ ਜੋ ਮੇਰੀ ਟੈਸਟੀਮੋਨੀ 'ਚ ਮੈਂ ਇਹੀ ਕਿਹਾ ਮੈਂ ਕਿਹਾ ਜਨਰਲ ਇਲੈਕਸ਼ਨ ਚਲੋ ਜਨਰਲ ਇਲੈਕਸ਼ਨਸ ਦੇ 'ਚ ਵੀ ਹੁੰਦੀ ਹੈ ਇੰਟਰਫੇਰੈਂਸ ਪਰ
ਜਿੱਥੇ ਜ਼ਿਆਦਾ ਇੰਟਰਫੇਰੈਂਸ ਹੁੰਦੀ ਹੈ ਵੈਸੇ ਨੋਮੀਨੇਸ਼ਨਸ 'ਚ ਤੇ ਲੀਡਰਸ਼ਿਪ ਰੇਸਸ 'ਚ, ਨਾ ਕਿ ਜਨਰਲ ਇਲੈਕਸ਼ਨ 'ਚ ਵੀ ਹੁੰਦੀ ਹੈ ਇੰਟਰਫੇਰੈਂਸ ਜੀ, ਬਟ ਦ ਮੋਰ ਨੈਫੇਰੀਅਸ ਇੰਟਰਫੇਰੈਂਸ, ਜਿਹੜੀ ਖਤਰਨਾਕ ਇੰਟਰਫੇਰੈਂਸ, ਉਹ ਤਾਂ ਨੋਮੀਨੇਸ਼ਨ ਵੱਲ ਹੀ ਹੁੰਦਾ, because it's easier to control nominations, right? Candidates ਨੂੰ ਲਿਆਉਣ ਲਈ ਅੱਗੇ, ਮੈਂਬਰਸ਼ਿਪ ਖਰੀਦਣ ਲਈ, ਇਵੈਂਟਸ ਤੇ ਬੁਲਾਉਣ ਲਈ, ਆਪਣੇ ਜਾਂ ਪਾਰਟੀ ਵਾਲਿਆਂ ਨੂੰ ਕਹਿਣ ਲਈ ਇਹ ਫਲਾਣੇ ਬੰਦੇ ਨੂੰ ਰੈੱਡ ਲਾਈਟ ਕਰੋ, ਫਲਾਣੇ ਬੰਦੇ ਨੂੰ ਗ੍ਰੀਨ ਲਾਈਟ ਕਰੋ, ਠੀਕ ਹੈ, ਨੋਮੀਨੇਸ਼ਨ ਜਿਹੜੇ ਪ੍ਰੋਸੈਸ ਆ. So that's where a lot of interference happens that has an impact on election. ਉਹ ਤਾਂ ਸੈਕੰਡ ਫੇਜ਼ ਜ਼ਿਆਦਾ ਡੂੰਘੀਆਂ ਗੱਲਾਂ ਹੋਣੀਆਂ. ਫਰਸਟ ਫੇਜ਼ ਤੋਂ ਜ਼ਿਆਦਾ ਜਨਰਲ ਇਲੈਕਸ਼ਨਸ ਵੱਲ ਹੀ ਦੇਖਣਾ ਹਜੇ. But general elections ਵੀ ਸਾਨੂੰ ਪਤਾ ਹੈ ਜਿਹੜੇ consulate ਆ they encourage people, right? Indian government encourages people ਤੁਸੀਂ ਇਹਨੂੰ support ਕਰੋ, don't support this party, support that party. ਭਾਈ ਹਰਦੀਪ ਸਿੰਘ ਨਿੱਜਰ ਦੀ ਜਿਹੜੀ ਅਸੈਸੀਨੇਸ਼ਨ ਹੋਈ ਹੈ, ਪ੍ਰਾਈਮ ਮਿਨਿਸਟਰ ਨੇ ਸਟੇਟਮੈਂਟ ਦਿੱਤੀ, ਜਿਵੇਂ ਤੁਸੀਂ ਵੀ ਹੁਣੇ ਇਸ਼ਾਰਾ ਕੀਤਾ ਉਸ ਗੱਲ ਨੂੰ ਕਿ ਇੰਡੀਅਨ ਇੰਟਰਫੇਰੈਂਸ ਹੋਈ ਸੀ. ਉੱਧਰ ਇੰਡੀਆ ਇਹ ਕਹਿੰਦਾ ਹੈ ਕਿ ਸਾਨੂੰ ਕੈਨੇਡਾ ਦੀ ਗੌਰਮੈਂਟ ਨੇ ਕੋਈ ਪ੍ਰੂਫ ਉਹਦਾ ਜਿਹੜਾ ਸੀ ਅਜੇ ਤੱਕ ਪ੍ਰੋਵਾਈਡ ਨਹੀਂ ਕਰਵਾਇਆ. ਉਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ? ਦੇਖੋ ਭਾਈ, ਹੁਣ ਨਾ ਤੁਹਾਨੂੰ ਪਤਾ ਨਾ ਮੈਨੂੰ ਪਤਾ ਕੈਨੇਡਾ ਵਾਲਿਆਂ ਨੇ ਕੀ ਦਿੱਤਾ ਕੀ ਨਹੀਂ ਦਿੱਤਾ. ਜੀ ਜੀ, ਵੀ ਡੋਨਟ ਨੋ, ਸੱਚੀ ਗੱਲ ਦੱਸਾਂ, ਆਈ ਡੋਨਟ ਨੋ ਵਾਟ ਕੈਨੇਡਾ ਹੈਜ਼ ਗਿਵਨ ਟੂ ਇੰਡੀਆ. ਨਾ ਪਰ ਨਾ ਮੇਰਾ ਕੋਈ ਇੰਡੀਆ 'ਚ ਕੋਈ ਭਰੋਸਾ ਆ ਉਹ ਸੱਚ ਬੋਲਦੇ ਆ. ਬਿਲਕੁਲ ਨਹੀਂ ਭਰੋਸਾ ਇੰਡੀਆ 'ਚ. ਝੂਠ ਬੋਲਦੇ ਫੜੇ ਗਏ, ਬਾਰ ਫੜੇ ਜਾਂਦੇ ਆ, ਠੀਕ ਹੈ ਜੀ. ਤੇ ਸਾਨੂੰ ਇੰਨਾ ਪਤਾ ਦਾ US ਇੰਡਾਈਟਮੈਂਟ ਜਿਹੜੇ ਨਿਖਿਲ ਗੁਪਤਾ ਦੇ ਖਿਲਾਫ ਜਿਹੜਾ US ਇੰਡਾਈਟਮੈਂਟ ਆ, ਉੱਥੇ ਗੁਰਪੰਤ ਸਿੰਘ ਪੰਨੂ ਨੂੰ ਜਿਹੜਾ ਅਸੈਸੀਨੇਟ ਅਟੈਂਪਟ ਹੋਇਆ ਸੀ ਉੱਥੇ, ਜੀ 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 ਜੀ, ਉਹ ਇੰਡਾਈਟਮੈਂਟ ਸਾਫ਼ ਲਿਖਿਆ that ਹੋਰ ਵੀ ਸੀ ਉਸ ਲਿਸਟ 'ਚ, ਤੇ ਉਹ ਲਿਸਟ 'ਚ ਭਾਈ ਹਰਦੀਪ ਸਿੰਘ ਨਿੱਜਰ ਵੀ ਸੀ. ਤੇ ਭਾਈ ਹਰਦੀਪ ਸਿੰਘ ਨਿੱਜਰ ਤੇ ਗੁਰਪੰਤ ਸਿੰਘ ਪੰਨੂ ਇਲਾਵਾ ਹੋਰ ਵੀ ਸੀ 5-6 ਜਾਂ ਮੇਰੇ ਖਿਆਲ ਜਿਹੜਾ ਐਗਜ਼ੈਕਟ ਕੋਟ US ਇੰਡਾਈਟਮੈਂਟ ਨਿਖਿਲ ਗੁਪਤਾ ਨੇ ਤੇ ਇੰਡੀਆ ਗਵਰਨਮੈਂਟ ਵੱਲੋਂ ਜਿਹੜੇ ਬੰਦੇ ਸੀ ਜਿਹੜੇ ਆਪਸ 'ਚ ਕੰਮ ਕਰਦੇ ਸੀ ਨੇ ਕਿਹਾ that ਬਹੁਤ ਹੀ ਜਾਣੇ ਹੋਰ ਨੇ ਜੇ ਅਸੀਂ ਮਾਰਨਾ ਏਦਾਂ, ਠੀਕ ਹੈ. So there's, I think the word they use is there's lots more coming. So ਸਾਨੂੰ ਪਤਾ that ਆਪਣੇ ਜਿਹੜੇ Five Allies ਆ, ਅਮਰੀਕਾ, UK, ਆਸਟ੍ਰੇਲੀਆ, ਨਿਊਜ਼ੀਲੈਂਡ, ਸਾਰਿਆਂ ਨੇ ਕਿਹਾ that ਇੰਡੀਆ ਨੂੰ ਕੋਆਪਰੇਟ ਕਰਾਉਣਾ ਪੈਣਾ ਤੇ ਚਾਹੀਦਾ ਹੈ ਕੈਨੇਡਾ ਨਾਲ ਜੀ. Everyone knows what the reality is, that India was involved. So as of right now, we wait patiently. Our CMP will lay charges hopefully soon. But Canada ਨੇ ਇੰਡੀਆ ਨੂੰ ਕੀ ਦਿੱਤਾ ਨਹੀਂ ਦਿੱਤਾ ਉਹ ਤਾਂ ਸਾਨੂੰ ਪਤਾ ਨਹੀਂ. ਮੈਂ ਇੰਨਾ ਕਹਿ ਸਕਦਾ ਮੇਰਾ ਇੰਡੀਆ 'ਚ ਕੋਈ ਭਰੋਸਾ ਨਹੀਂ that ਉਹ ਸੱਚ ਬੋਲਦੇ ਆ ਜਾਂ honestly ਗੱਲ ਕਰਦੇ ਆ ਜਾਂ good faith 'ਚ ਗੱਲ ਕਰਦੇ ਆ. We know they don't. They lie openly through their teeth. ਤੇ ਵਾਈ ਡੂ ਯੂ ਥਿੰਕ ਕਿ ਜਿਹੜੀ ਇੰਡੀਅਨ ਗੌਰਮੈਂਟ ਹੈ ਉਹ ਸਿੱਖ ਕਮਿਊਨਿਟੀ ਦੇ ਖਿਲਾਫ ਹੈਗੀ ਆ ਜਾਂ ਉਹਨਾਂ ਦੇ ਪਿੱਛੇ ਪਈ ਹੋਈ ਹੈ? ਹੁਣ ਤੁਸੀਂ ਦੇਖੋ ਇੰਡੀਆ 'ਚ ਤੁਸੀਂ ਦੇਖ ਲਓ ਸਿੱਖ ਕਮਿਊਨਿਟੀ ਨਾਲ ਕੀ ਹੁੰਦਾ ਆ, ਠੀਕ ਹੈ ਜੀ. ਹੁਣ ਭਾਈ ਅਮਰਪਾਲ ਸਿੰਘ ਵੱਲੇ ਜਦੋਂ ਉਹਨੂੰ ਅਰੈਸਟ ਕੀਤਾ ਗਿਆ, ਪੂਰਾ ਇੰਟਰਨੈਟ ਬੰਦ ਕੀਤਾ, ਸਾਰਾ ਕੁਝ ਬੰਦ ਕੀਤਾ, ਪੂਰਾ ਉਹਨੂੰ ਪਿੱਛੇ ਲੱਗੇ ਸਾਰੇ, ਮੇਰੇ ਖਿਆਲ ਆਈ ਥਿੰਕ ਕੋਰਟ 20 or 30,000 ਪੁਲਿਸ ਆਫਿਸਰਸ ਲੱਗੇ ਸੀ ਉਹਨੂੰ ਅਰੈਸਟ ਕਰਾਉਣ ਲਈ. ਅਰੈਸਟ ਕੀਤਾ ਗਿਆ NSA ਚਾਰਜਿਸ ਤੇ. NSA ਦਾ ਕੀ ਮਤਲਬ? NSA ਦਾ ਮਤਲਬ ਹੈ ਤੁਸੀਂ 1 ਸਾਲ ਇੱਕ ਬੰਦੇ ਨੂੰ ਡਿਟੇਨ ਕਰਾ ਸਕਦੇ ਬਿਨਾਂ ਚਾਰਜਿਸ ਤੋਂ, ਠੀਕ ਹੈ. ਜੇ ਕਿਸੇ ਨੇ ਕੋਈ ਗਲਤ ਕੁਝ ਕੀਤਾ, ਕੋਈ ਕਾਨੂੰਨ ਦੇ ਖਿਲਾਫ ਕੁਝ ਕੀਤਾ, ਉਹਨੂੰ ਤੁਸੀਂ ਚਾਰਜ ਕਰ ਲਓ. ਹੁਣ ਦੇਖੋ ਭਾਜੀ, ਮੈਂ ਲਾਇਰ ਹਾਂ, ਮੈਂ ਵਕੀਲ ਹਾਂ, ਆਮ ਅ ਕ੍ਰਿਮੀਨਲ ਲਾਇਰ ਟੂ, ਠੀਕ ਹੈ. We understand ਜਿਹੜੀ ਡੈਮੋਕ੍ਰੇਸੀ ਹੈ, ਜਿਹੜੀ ਰੂਲ ਆਫ ਲਾਅ ਆ, ਉੱਥੇ ਕਿਸ ਨੂੰ ਫੜਨਾ, ਜੇਲ੍ਹ 'ਚ ਹੋਣਾ, ਉਹਨੂੰ ਚਾਰਜ ਤਾਂ ਕਰਾਉਣਾ ਪੈਣਾ ਪਹਿਲਾਂ. ਜੀ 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 ਜੀ, ਹੋਣਾ ਚਾਹੀਦਾ. ਕੋਈ ਗੱਲ ਤੇ ਤੁਸੀਂ ਉਹਨੂੰ ਚਾਰਜ ਕੀਤਾ, ਇਹਨਾਂ ਬਿਨਾਂ ਮਤਲਬ ਤੋਂ ਨਹੀਂ ਤੁਸੀਂ ਜੇਲ੍ਹ 'ਚ ਰੱਖ ਸਕਦੇ ਸਾਲ ਲਈ. ਇੰਡੀਆ ਦੇ ਕੋਈ ਰੂਲ ਆਫ ਲਾਅ ਹੈ ਨਹੀਂ. NSA ਉਹ ਲਾ ਲੈਂਦੇ ਆ. NSA ਨਾਲ ਕੀ ਹੁੰਦਾ ਆ, ਸਾਲ ਲਈ ਤੁਸੀਂ ਚੱਲ ਗਏ ਜੇਲ੍ਹ 'ਚ ਬਿਨਾਂ ਚਾਰਜਿਸ ਤੋਂ. ਜਦੋਂ ਸਾਲ ਮੁੱਕ ਗਿਆ ਤੁਸੀਂ ਦੁਬਾਰਾ ਚਾਰਜ ਹੋ ਜਾਂਦੇ ਆ NSA ਦੇ ਪਿੱਛੇ, then again you're in for a year. So that's just a current example. I can give more examples. Farmers protest ਵੱਲੋਂ ਉਸ ਟਾਈਮ ਵੀ ਅਸੀਂ ਬਹੁਤ ਦੇਖਿਆ ਕਿ ਕਮਿਊਨਿਟੀ ਨਾਲ ਕੀ ਹੁੰਦਾ. ਤੇ ਤੁਸੀਂ ਮੇਨ ਸਟ੍ਰੀਮ ਮੀਡੀਆ ਵੱਲ ਦੇਖ ਲਓ, ਇੰਡੀਆ 'ਚ ਕੀ ਹੁੰਦਾ ਆ, ਕਿੱਦਾਂ ਸਿੱਖ ਕਮਿਊਨਿਟੀ ਨੂੰ ਅਟੈਕ ਦੱਸਦੇ ਨੇ. ਇੰਡੀਆ 'ਚ ਦੇਖ ਲਓ. ਹੁਣ ਕੈਨੇਡਾ ਦੀ ਗੱਲ, ਕੈਨੇਡਾ 'ਚ ਹੁਣ ਆਪਣੇ ਸਿੱਖ ਕਮਿਊਨਿਟੀ ਇੱਥੇ ਆਲਮੋਸਟ ਮਿਲੀਅਨ ਹੋ ਗਿਆ ਹੁਣ ਇੱਥੇ ਕੈਨੇਡਾ 'ਚ. We're over 2% of Canada's proportion of the population is Sikh. ਇੰਡੀਆ ਨਾਲੋਂ ਜ਼ਿਆਦਾ ਹੈ ਸਿਰਫ ਜੇ ਪ੍ਰੋਪੋਰਸ਼ਨਲੀ ਦੇਖੀਏ. ਇੱਥੇ ਸਕਸੈਸ, ਆਪਣੀ ਕਮਿਊਨਿਟੀ ਦੇ ਸਕਸੈਸ ਵੀ ਬਹੁਤ ਆ, ਪੋਲੀਟਿਕਲੀ ਵੀ ਹੈ, ਇਕਨੋਮਿਕਲੀ ਵੀ ਹੈ, ਕਲਚਰਲੀ ਵੀ ਆ, ਠੀਕ ਹੈ ਜੀ. ਆਪਣੇ ਕਮਿਊਨਿਟੀ ਨੇ ਇੱਥੇ ਬਹੁਤ ਮਿਹਨਤ ਕੀਤੀ ਆ. They established very deep roots. ਆਪਣੀ ਕਮਿਊਨਿਟੀ ਇੱਥੋਂ ਜਿਹੜੀਆਂ ਫਰੀਡਮਸ ਆ ਨਾ, ਫਰੀਡਮ ਆਫ ਸਪੀਚ, freedom to assemble, the freedom of religion,
they've been able to raise grievances ਆਪਣੇ ਜਿਹੜੀਆਂ ਇੰਡੀਆ ਦੀਆਂ ਗਲਤੀਆਂ ਨੂੰ ਐਕਸਪੋਜ਼ ਕਰਾਉਣ ਲਈ ਜਾਂ ਗੱਲਬਾਤ ਕਰਨ ਲਈ ਕੈਨੇਡਾ ਨੇ ਫ੍ਰੀडम ਵੀ ਦਿੱਤਾ ਉਹ ਠੀਕ ਹੈ ਸਿੱਖ ਕਮਿਊਨਿਟੀ ਨੂੰ ਜੀ so where we are allowed to enjoy those privileges every Canadian is allowed to enjoy so we raise issues with India ਭਾਵੇਂ ਉਹ human rights issue ਹੋਣ ਭਾਵੇਂ political issues ਹੋਣ ਭਾਵੇਂ ਉਹ ਖਾਲਿਸਤਾਨ Sikh sovereignty issues ਹੋਣ right Sikhs have a right to speak about that here in a peaceful under the laws of Canada ਉਹ ਇੰਡੀਆ ਨੂੰ ਤਕਲੀਫ ਹੈ ਉਸ ਚੀਜ਼ ਤੇ ਠੀਕ ਹੈ ਜੀ why are they allowed to speak here ਜਿਵੇਂ ਇੰਡੀਆ 'ਚ ਅਸੀਂ ਰੱਖਿਆ ਨਾ as a second class citizens Canada 'ਚ ਵੀ ਏਦਾਂ ਹੋਣਾ ਚਾਹੀਦਾ that's why they're interfering that's why they're targeting the Sikh community that's why they're trying to silence the Sikh community ਇਹ ਗੱਲਾਂ ਨੂੰ ਰੋਕਣ ਲਈ ਇਹਨੂੰ ਬੰਦ ਕਰਨ ਲਈ and that Sikh community operates here as a minority as it operates in India without the freedom to speak ਰਾਈਟ ਜੀ ਸੋ ਹੁਣ ਜਿਹੜੀ ਇਹ ਇਨਕੁਆਇਰੀ ਹੋ ਰਹੀ ਹੈ ਇਹਦਾ ਕੋਈ ਨਤੀਜਾ ਕੀ ਹੋ ਸਕਦਾ ਜੀ ਕੀ ਇੰਪੈਕਟ ਹੋਏਗਾ ਉਹਦਾ ਉਹ ਤਾਂ ਭਾਜੀ ਹੁਣ ਦੇਖਣਾ ਪੈਣਾ ਉਹ ਜੱਜ ਤੇ ਜੱਜ ਨਾਲ ਜਿਹੜਾ ਫੈਸਲਾ ਲੈਣਾ ਜਸਟਿਸ ਨੇ ਉਹ ਰਿਪੋਰਟ ਜਿਹੜੀ ਲਿਖਣੀ ਆ ਉਹ ਤੇ obviously we're looking at different hopefully outcomes ਜਿਵੇਂ foreign interference in foreign actors the registry for example ਹਾਂਜੀ giving CSIS and RCMP to the ability to more freely publicize ਆਪਣਾ foreign interference ਕਿੱਦਾਂ ਹੁੰਦਾ ਹੈ ਕਿਉਂਕਿ ਇੱਕ ਪ੍ਰੋਬਲਮ ਹੈਗੀ ਆ foreign interference ਤਾਂ ਸਾਰਿਆਂ ਨੂੰ ਪਤਾ CSIS ਨੂੰ ਵੀ ਪਤਾ ਕਿੱਦਾਂ ਹੁੰਦਾ ਆ ਜੀ ਪਰ ਉਹ ਸਾਫ਼ ਦੱਸ ਨਹੀਂ ਸਕਦੇ because they're confined by the laws and who they can tell and how they can tell ਠੀਕ ਆ so ਇੱਕ inquiry ਦਾ ਇੱਕ ਹੋਰ ਵੀ ਫਾਇਦਾ ਆ ਉਹ public record ਤੇ ਆ ਜਾਂਦੀ ਆ ਗੱਲ ਜਿਹੜੀਆਂ ਗੱਲਾਂ back rooms ਹੁੰਦੀਆਂ confidentially ਹੁੰਦੀਆਂ ਉਹ ਇੱਕ public record ਤੇ ਆ ਗਈ ਹੁਣ ਗੱਲ ਠੀਕ ਹੈ so at least now the media understands independence ਹੁੰਦਾ ਕਿੱਦਾਂ ਆ ਆਪਣਾ independence ਦੀ examples ਕਿੰਨੀ ਹੈ that those kind of things are put on the public record ਬਾਕੀ ਜਿਹੜੀਆਂ policy issues ਆ we'll see what the justice comes out with ਹਜੇ March April 10 ਤੱਕ testimony ਹੋਰ ਹੋਣੀਆਂ more witnesses until the 10th we'll see what comes out of it ਭਾਜੀ and ਦੂਜੀ ਗੱਲ ਗੱਲ ਕੀਤੀ already second phase ਹਜੇ ਹੋਣੀ ਆ ਹਜੇ ਤੇ second phase ਜਿਹੜੀ inquiry ਦੀ second phase ਆ ਉਹਦੇ ਹੋਰ ਗੱਲਾਂ ਵੀ ਨਿਕਲੀਆਂ more generally speaking interference ਕਿੱਦਾਂ ਹੁੰਦੀ ਆ ਇੱਥੇ ਕੈਨੇਡਾ 'ਚ ਰਾਈਟ ਜੀ ਤੇ ਅਖੀਰ 'ਚ ਕੀ ਕਹਿਣਾ ਚਾਹੋਗੇ ਸਾਡੇ ਸੁਣਨ ਵਾਲਿਆਂ ਲਈ ਜੀ No, I think it's just look we're in Canada we have certain rights and freedoms in Canada is sovereign desh nation as Canadians as Sikh Canadians we have a right to live freely without foreign interference and India can get away with extrajudicial murder or torture activities in India they can't do it here in Canada right this is a real democracy with real values with real institutions and this is not India and if India thinks they can just come here and act the same way they do in India then they're in for a rude awakening ਜੀ ਬਹੁਤ ਮਿਹਰਬਾਨੀ ਸੰਧੂ ਸਾਹਿਬ ਥੈਂਕ ਯੂ ਵੈਰੀ ਮਚ ਫਾਰ ਗਿਵਿੰਗ ਅਸ ਡਿਟੇਲਡ ਜਿਹੜੀ ਤੁਸੀਂ ਜਾਣਕਾਰੀ ਦਿੱਤੀ ਇਹਦੇ ਬਾਰੇ ਵਿੱਚ ਐਂਡ ਵੀ ਲੁੱਕ ਫਾਰਵਰਡ ਟੂ ਹੈਵਿੰਗ ਯੂ ਅਗੇਨ ਜਦੋਂ ਵੀ ਅਸੀਂ ਤੁਹਾਨੂੰ ਰਿਕੁਐਸਟ ਕਰਾਂਗੇ ਤੁਸੀਂ ਜ਼ਰੂਰ ਸਾਡੇ ਨਾਲ ਸ਼ਾਮਲ ਹੋਵੋਗੇ ਵੀ ਹੋਪ ਥੈਂਕ ਯੂ ਸੋ ਮਚ ਜੀ ਬਹੁਤ ਮਿਹਰਬਾਨੀ ਜੀ ਥੈਂਕ ਯੂ